ਜਾਂਦੇ ਜਾਂਦੇ ਮੈਂ ਇੱਕ ਹੋਰ ਵੀਡੀਓ ਬਣਾ ਰਿਹਾ ਬੋਨਸ ਇਸ ਸੀਰੀਜ਼ ਦੇ ਵਿੱਚ। ਉਹ ਇਹ ਕਿ ਆਪਾਂ ਵੀਡੀਓ ਤੇ ਮੁਕਾ ਦਿੱਤੀਆਂ ਸੀਗੀ, ਪਰ ਮੈਂ ਹੁਣ ਮਨ ਵਿੱਚ ਸੋਚਿਆ ਕਿ ਇੱਕ ਗੱਲ ਵਿੱਚ ਹੀ ਰਹਿ ਗਈ ਸੀ, ਉਹ ਵੀ ਪੂਰੀ ਕਰ ਦਈਏ। ਉਹ ਇਹ ਕਿ ਜਿਹੜਾ 3 ਤਾਲ ਦੀ ਮੰਨ ਲਓ ਕਿ 9ਵੀਂ ਮਾਤਰਾ ਤੋਂ ਚੁੱਕਣੀ ਹੋਵੇ ਫਰਮਾਇਸ਼ੀ ਚੱਕਰਦਾਰ, ਆਪਾਂ ਉਹਦੇ ਬਾਰੇ ਗੱਲ ਕੀਤੀ ਸੀਗੀ ਕਿ 80 ਜਮਾ 1 81, 81 ਚੋਂ 8 ਕੱਢੇ ਤਾਂ ਸਾਡੇ ਰਹਿ ਗਿਆ 73। 73 ਨੂੰ ਜਦੋਂ ਆਪਾਂ ਤਿੰਨਾਂ ਦੇ ਵੰਡਿਆ ਤੇ 24 30 72 ਤੇ ਇੱਕ ਮਾਤਰਾ ਬਚ ਗਈ। ਤੇ ਜਦੋਂ ਇੱਕ ਮਾਤਰਾ ਬਚਦੀ ਹੋਵੇ ਤੇ ਆਪਾਂ ਕੀ ਕੀਤਾ ਸੀ, ਉਹਦੇ ਵਿੱਚ ਆਪਾਂ ਕਿਹਾ ਸੀ ਕਿ ਆਪਾਂ ਇੱਕ ਪੱਲਾ ਛੋਟਾ ਕਰ ਲੈਂਦੇ ਹਾਂ, ਇੱਕ ਮਾਤਰਾ 23 ਮਾਤਰਾ ਦਾ ਪੱਲਾ ਬਣਾ ਲੈਂਦੇ ਹਾਂ ਤੇ 2-2 ਦੇ ਦਮ ਦੇ ਲੈਂਦੇ ਹਾਂ। ਉਹ ਤਾਂ ਚਲੋ ਗੱਲ ਬਣ ਗਈ, ਪਰ ਜੇ ਆਪਾਂ ਨਾ ਪੱਲਾ ਛੋਟਾ ਕਰਨਾ ਹੋਵੇ, ਇਹ ਮੈਂ ਗੱਲ ਤੁਹਾਨੂੰ ਇੱਕ ਵਾਧੂ ਦੱਸ ਰਿਹਾ। ਹੁਣ ਦੇਖੋ, ਆਪਾਂ ਪੱਲਾ ਨਹੀਂ ਛੋਟਾ ਕਰਨਾ। ਹੁਣ ਇਹਦੇ ਵਿੱਚ ਦੇਖਦੇ ਹਾਂ ਕਿ ਕਿੱਦਾਂ ਬਣੂਗਾ। 80 ਜਮਾ 1 81, ਉਹ ਚੋਂ 8 ਕੱਢੇ 73, 73 ਨੂੰ ਵੰਡਿਆ ਤਿੰਨਾਂ ਤੇ 24 30 72 ਤੇ ਇੱਕ ਮਾਤਰਾ ਬਚ ਗਈ। ਇਸ ਇੱਕ ਮਾਤਰਾ ਦਾ ਆਪਾਂ ਅੱਧੀ ਮਾਤਰਾ ਦਾ ਦਮ ਦੇ ਲੈਣਾ। ਇਹਦਾ ਮਤਲਬ ਸਾਡਾ ਵਿਚਾਲਲਾ ਪੱਲਾ ਪੁੱਠਾ ਬਣ ਜਾਣਾ। ਚਲੋ ਇਸ ਗੱਲ ਨੂੰ ਪਾਸੇ ਰੱਖ ਲਓ। ਹੁਣ ਇਹਦਾ ਮਤਲਬ 24 ਮਾਤਰਾ ਦਾ ਸਾਡੇ ਕੋਲ ਇੱਕ ਪੱਲਾ ਬਣਨਾ, ਉਹ 'ਚ ਕੀ ਬਣੂਗਾ? ਉਸ ਪੱਲੇ ਦੇ ਵਿੱਚ ਆਪਾਂ ਜਦੋਂ ਇੱਕ ਵਾਰੀ ਜਮ੍ਹਾਂ ਕਰਦੇ ਹਾਂ ਛੱਡੀਆਂ ਹੋਈਆਂ ਮਾਤਰਾ, 24 ਤਾਂ 8 32 ਹੋ ਗਈਆਂ, ਤੇ 32 ਚੋਂ ਜਦੋਂ 17 ਘਟਾਣੇ ਬਾਕੀ ਬਚ ਗਿਆ 15। ਤੇ ਆਮ ਤੌਰ ਤੇ ਅਸੀਂ ਸੋਚਦੇ ਸੀ ਕਿ ਜੇ ਇਹਨਾਂ 15 ਨੂੰ ਆਪਾਂ 2 ਤੇ ਵੰਡ ਦਈਏ ਤਾਂ ਸਾਡਾ ਇੱਕ ਪੱਲੇ ਦੀ ਲੰਬਾਈ ਬਣ ਜਾਣੀ ਆ, ਕਿਉਂਕਿ 17 ਤੋਂ ਲੈ ਕੇ 32 ਤੱਕ ਸਾਡੇ 2 ਪੱਲੇ ਵੱਜਣੇ ਆ। ਤੇ ਜਦੋਂ ਆਪਾਂ 15 ਨੂੰ 2 ਤੇ ਵੰਡਿਆ ਤੇ 7.5 ਆ ਗਏ। ਜੇ ਹੁਣ ਆਪਾਂ ਇੱਕ 7.5 ਦਾ ਪੱਲਾ ਬਣਾਉਂਦੇ ਆ ਤੇ ਉਹ ਤੋਂ ਬਾਅਦ ਅੱਧੀ ਮਾਤਰਾ ਦਾ ਦਮ ਛੱਡ ਕੇ ਆਪਣੀ ਤਿਹਾਈ ਬਣਾਉਂਦੇ ਆ, ਤਾਂ ਹੁਣ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਸਾਡਾ ਮੁੱਖੜਾ ਕਿੰਨੇ ਮਾਤਰਾ ਦਾ ਬਣੂਗਾ। ਜੇ ਆਪਾਂ ਮੁੱਖੜਾ 1.5 ਮਾਤਰਾ ਦਾ ਬਣਾ ਲਿਆ ਤੇ ਸਾਡਾ ਤਾਂ ਪਹਿਲਾ ਪੱਲਾ ਨਹੀਂ ਆਉਣਾ। ਤੇ ਜੇ ਕਿਤੇ ਇੱਦਾਂ ਦੀ ਮੁਸ਼ਕਲ ਪੈ ਜਾਵੇ ਤੇ ਕੀ ਕਰਨਾ, ਇਹ ਮੈਂ ਤੁਹਾਨੂੰ ਇੱਕ ਬੋਨਸ ਗੱਲ ਦੱਸ ਰਿਹਾ, ਸੀਕਰਟ। ਉਹ ਇਹ ਹੈ ਕਿ ਜਦੋਂ ਅਸੀਂ ਉੱਪਰ ਨਹੀਂ ਕਰਦੇ, ਆਪਣਾ ਮਾਤਰਾਵਾਂ ਘਟਾਉਣੇ ਆ ਜਾਂ ਉੱਪਰ ਦਮ ਬਣਾਉਣੇ ਆ, ਇਸ ਤਰੀਕੇ ਨਾਲ ਆਪਾਂ ਤਿਹਾਈ ਦੇ ਪੱਲੇ ਦੇ ਵਿੱਚ ਵੀ ਜਿਹੜਾ ਸਾਡਾ ਪੱਲਾ ਆ, ਉਹਦੀ ਜਿਹੜੀ ਤਿਹਾਈ, ਉਹਦੇ ਵਿੱਚ ਵੀ ਦਮ ਦੇ ਸਕਦੇ ਆ। ਹੁਣ ਜਿਹੜਾ ਸਾਡਾ ਅਸੀਂ ਜਦੋਂ 32 ਚੋਂ 17 ਘਟਾਏ ਆ, ਸਾਡੇ ਕੋਲ ਬਾਕੀ ਬਚ ਗਿਆ 15। 15 ਨੂੰ ਸਾਨੂੰ 7.5 ਕਰਨ ਦੀ ਲੋੜ ਨਹੀਂ, ਆਪਾਂ 7 ਮਾਤਰਾ ਕਰ ਲੈਣਾ। 7 ਦੂਣੀ 14 ਤੇ ਸਾਡੇ ਕੋਲ 1 ਬਚ ਗਿਆ। ਇਹ ਇੱਕ ਦਾ ਅੱਧਾ ਦਮ ਬਣਾ ਲੈਣਾ। ਹੁਣ ਇਹਦਾ ਮਤਲਬ ਜਦੋਂ ਸਾਡਾ 17 ਤੇ ਪਹਿਲਾ ਪੱਲਾ ਮੁੱਕਿਆ 7 ਮਾਤਰਾ ਦਾ, ਤੇ ਉਹਦੇ ਵਿੱਚੋਂ ਅਸੀਂ ਜਦੋਂ 7 ਘਟਾਣੇ ਆ ਤੇ 10 ਮਾਤਰਾ ਬਚੀਆਂ। 8 ਮਾਤਰਾ ਆਪਾਂ ਪਹਿਲਾਂ ਹੀ ਛੱਡਣੀਆਂ। ਇਹਦਾ ਮਤਲਬ 2 ਮਾਤਰਾ ਦਾ ਮੁੱਖੜਾ ਆਉਣਾ। ਸੋ ਇੱਕ ਵਾਰੀ ਮੈਂ ਫੇਰ ਦੱਸ ਦਿਆਂ ਕਿ ਕੀ ਬਣਨਾ, ਕਿ 8 ਮਾਤਰਾ ਦਾ ਪਹਿਲਾਂ ਛੱਡ ਕੇ 2 ਮਾਤਰਾ ਦਾ ਮੁੱਖੜਾ ਬਣਾ ਕੇ 7 ਮਾਤਰਾ ਦਾ ਪੱਲਾ ਵਜਾ ਦੇਣਾ, ਫਿਰ ਅੱਧੀ ਮਾਤਰਾ ਛੱਡ ਦੇਣੀ, ਫਿਰ 7 ਮਾਤਰਾ ਦਾ ਵਜਾ ਦੇਣਾ, ਫਿਰ ਅੱਧੀ ਛੱਡ ਦੇਣੀ ਆ ਤੇ ਫਿਰ 7 ਮਾਤਰਾ ਦਾ ਵਜਾ ਦੇਣਾ। ਉਹ ਤੋਂ ਬਾਅਦ ਫਿਰ ਅੱਧੀ ਛੱਡ ਦੇਣੀ, ਕਿਉਂਕਿ ਉਹ ਅੱਧੀ ਜਿਹੜਾ ਬੜੀ ਚੱਕਰਦਾਰ ਦਾ ਸਾਡਾ ਹੈਗਾ ਆ ਦਮ, ਤੇ ਉਹ ਜਿਹੜਾ ਕਿਉਂਕਿ ਸਾਡਾ ਉਹ ਸਾਰਾ ਚੀਜ਼ ਪੁੱਠੀ ਚੱਕ ਹੋਣੀ ਆ, ਉਹਦਾ ਪਹਿਲਾ ਪੱਲਾ ਪੁੱਠਾ ਚੱਕ ਹੋ ਜਾਣਾ, ਦੂਜਾ ਪੱਲਾ ਸਿੱਧਾ ਆ ਕੇ ਉਹਨੇ ਆਪ ਹੀ ਥੈਂ ਸਿਰ ਆ ਜਾਣਾ। ਸੋ ਇਸ ਤਰੀਕੇ ਨਾਲ ਇਹਨੂੰ ਐਡਜਸਟ ਕੀਤਾ ਜਾ ਸਕਦਾ। ਹੋਰ ਵੀ ਤੁਹਾਨੂੰ ਕੋਈ ਇੱਦਾਂ ਦੀ ਪ੍ਰੋਬਲਮ ਆਵੇ ਤਾਂ ਤੁਸੀਂ ਜਦੋਂ ਮਰਜ਼ੀ ਪੁੱਛ ਸਕਦੇ ਆ। ਕੋਸ਼ਿਸ਼ ਕਰਾਂਗੇ ਕਿ ਬਿਲਕੁਲ ਸਹੀ ਤੇ ਬਿਲਕੁਲ ਢੁੱਕਵਾਂ ਉੱਤਰ ਦਿੱਤਾ ਜਾਵੇ, ਜੇ ਸਾਨੂੰ ਪਤਾ ਹੋਇਆ। ਇਹ ਜ਼ਰੂਰੀ ਨਹੀਂ ਕਿ ਹਰ ਇੱਕ ਚੀਜ਼ ਆਉਂਦੀ ਹੁੰਦੀ ਬੰਦੇ ਨੂੰ, ਜਿੰਨਾ ਕੁ ਆਉਂਦਾ ਉਸ ਹਿਸਾਬ ਨਾਲ ਹੀ ਬੰਦਾ ਗਾਂਹ ਸਿਖਾ ਸਕਦਾ। ਜਿਹੜੀ ਚੀਜ਼ ਤੁਹਾਨੂੰ ਆਪ ਨਹੀਂ ਆਉਂਦੀ, ਉਹ ਦੂਜੇ ਨੂੰ ਤੁਸੀਂ ਕਿੱਥੋਂ ਸਿਖਾ ਦੇਣੀ ਆ। ਤੇ ਇਸੇ ਤਰੀਕੇ ਨਾਲ ਆਪਾਂ ਹੋਰ ਵੀ ਸੀਰੀਆਂ ਕਰਾਂਗੇ ਤੇ ਆਪਾਂ ਇਸ ਚੈਨਲ ਨੂੰ ਜਾਰੀ ਰੱਖਣਾ। ਸਬਸਕ੍ਰਾਈਬ ਜ਼ਰੂਰ ਕਰੋ ਤੇ ਆਉਂਦੇ ਜਾਂਦੇ ਰਹੋ, ਇਸ ਚੀਜ਼ ਨੂੰ ਬਾਰ-ਬਾਰ ਦੇਖੋ ਤੇ ਗੁੱਡ ਲੱਕ। ਮਿਹਨਤ ਦੇ ਨਾਲ ਹੀ ਸਾਰੀਆਂ ਮੰਜ਼ਿਲਾਂ ਮਿਲਦੀਆਂ, ਸੋ ਮਿਹਨਤ ਜ਼ਰੂਰ ਕਰੋ।